ਸਾਡੇ ਪਿੰਡ ਦੇ ਵਿੱਚ ਪਟਵਾਰੀ ਆਇਆ ਸੀ ਜੋ ਕਿ ਇੱਕ ਚੋਰੀ ਨਾਲ ਸਵੇਰੇ 7:30 ਵਜੇ ਆਇਆ ਸੀਗਾ। ਉਹ ਲਿਖ ਕੇ ਉਹਨੂੰ ਲੈ ਕੇ ਜਾ ਰਿਹਾ ਸੀ ਮੌਕੇ ਤੇ ਜਿਹੜੇ ਯੂਥ ਵਿੰਗ ਹੈ ਕਿਰਤੀ ਕਿਸਾਨ ਯੂਨੀਅਨ ਦਾ ਉਹਨਾਂ ਨੂੰ ਪਤਾ ਲੱਗ ਗਿਆ ਉਹਨਾਂ ਨੇ ਉਹਨੂੰ ਪਟਵਾਰੀ ਨੂੰ ਘੇਰ ਲਿਆ। ਹੁਣ ਅਸੀਂ ਉਹਨੂੰ ਘੇਰ ਕੇ ਧਰਨੇ ਵਿੱਚ ਬਿਠਾਇਆ ਹੋਇਆਗਾ। ਉਹਨੂੰ ਅਸੀਂ ਉਹਨਾਂ ਟਾਈਮ ਨਹੀਂ ਛੱਡਾਂਗੇ ਜਿੰਨਾ ਟਾਈਮ ਸਾਡੇ ਪਿੰਡ ਉੱਪਰ ਜਿੰਨੇ ਵੀ ਪਰਚੇ ਹੋਏ ਨੇ ਉਹ ਰੱਦ ਕਰਵਾਵਾਂਗੇ ਪਰਚੇ ਤੇ ਅਗਲੇ ਸਮੇਂ ਵਿੱਚ ਸਾਡੇ ਪਿੰਡ ਵਿੱਚੋਂ ਨਾ ਵੜਨਾ ਉਦੋਂ ਲਿਖਤੀ ਰੂਪ ਦੇ ਵਿੱਚ ਲਵਾਂਗੇ। ਜਿੰਨਾ ਟਾਈਮ ਉਹ ਐਸਟੀਐਮ ਸਾਹਿਬ ਨਹੀਂ ਪਹੁੰਚਦੇ ਉਹਨਾਂ ਟਾਈਮ ਸਾਡਾ ਧਰਨਾ ਇਦਾਂ ਹੀ ਚੱਲਦਾ ਰਹੂਗਾ, ਅਸੀਂ ਉਹਨੂੰ ਬਿਲਕੁਲ ਨਹੀਂ ਛੱਡਾਂਗੇ। ਨੂੰ ਅੱਜ ਪਿੰਡ ਬਹਾਦਰਪੁਰ ਦੇ ਵਿੱਚ ਸਾਡਾ ਸ੍ਰੀ ਰਕੇਸ਼ ਸਿੰਘ ਪਟਵਾਰੀ ਜੋ ਕਿ ਅੱਗ ਦੇ ਮੌਕੇ ਦੇਖਣ ਆਇਆ ਸੀ ਸਵੇਰੇ 8:30 ਵਜੇ ਮਾਨਯੋਗ ਐਸਟੀਐਮ ਸਾਹਿਬ ਦੇ ਹੁਕਮ ਦੇ ਨਾਲ ਉਹ ਲੋਕੇਸ਼ਨ ਜਿਹੜੀ ਕਿ ਸੈਟੇਲਾਈਟ ਦੀ ਲੋਕੇਸ਼ਨ ਆਉਂਦੀ ਆ ਉਹਦੇ ਮੌਕੇ ਦੇਖਣ ਆਇਆ ਸੀ। ਉਹ ਮੌਕੇ ਦੇਖਣ ਆਇਆ ਜਦੋਂ ਪਿੰਡ ਦੇ 2-4 ਬੰਦੇ ਨੂੰ ਪਤਾ ਲੱਗ ਗਿਆ ਅਤੇ ਉਹਨਾਂ ਨੇ ਇੱਥੇ ਆਪਣੇ ਕਿਸਾਨ ਯੂਨੀਅਨ ਅਗਰਾਹਾਂ ਅਤੇ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਨੂੰ ਫੋਨ ਕਰਕੇ ਸਾਡੇ ਪਟਵਾਰੀ ਦਾ ਘਿਰਾਓ ਕੀਤਾ ਗਿਆ ਅਤੇ ਅਸੀਂ ਹੁਣ ਉੱਥੇ ਸਾਰੇ ਪਟਵਾਰੀ, ਮੈਂ ਸੰਦੀਪ ਸਿੰਘ ਭੁੱਲਰ ਤਹਿਸੀਲ ਪ੍ਰਧਾਨ ਅਤੇ ਮੇਰੇ ਹੋਰ ਸਾਥੀ ਸਾਰੇ ਪੰਜਾਬ ਆਪਣੇ ਜ਼ਿਲ੍ਹੇ ਦੇ ਖਜ਼ਾਨਚੀ ਸਾਡੇ ਤਰਸੇਮ ਸਿੰਘ ਘੁਆਨ ਜੀ ਵੀ ਨਾਲ ਸਾਰੇ ਪਟਵਾਰੀ ਅਸੀਂ ਇੱਥੇ ਪੁੱਜੇ ਹਾਂ ਅਤੇ ਸਭ ਤਹਿਸੀਲ ਲੌਂਗੋਵਾਲ ਦੇ ਵੀ ਪਟਵਾਰੀ ਸਾਹਿਬਾਨ ਉਰੇ ਪਹੁੰਚ ਚੁੱਕੇ ਹਾਂ। ਅਸੀਂ ਹੁਣ ਤਹਿਸੀਲਦਾਰ ਸਾਹਿਬ ਨੂੰ ਫੋਨ ਕਰਿਆ ਵੀ ਆ ਕੇ ਸਰ ਸਾਨੂੰ ਛਡਾਓ ਅਤੇ ਉਹਨਾਂ ਨੇ ਸਾਡੇ ਬੰਦੇ ਵਿੱਚ ਬਿਠਾ ਰੱਖੇ ਨੇ ਪਰ ਜਿਹੜੇ ਅਸੀਂ ਛਡਾਉਣ ਆਏ ਸੀ ਸਾਨੂੰ ਵੀ ਇਹਨਾਂ ਨੇ ਕਿਸਾਨ ਯੂਨੀਅਨ ਨੇ ਵਿੱਚ ਬਿਠਾ ਲਿਆ। ਸਾਨੂੰ ਕਹਿੰਦੇ ਵੀ ਤੁਹਾਡੇ ਅਫਸਰ ਆ ਕੇ ਉੱਚ ਅਧਿਕਾਰੀ ਵੀ ਤੁਹਾਨੂੰ ਛਡਾ ਕੇ ਲੈ ਜਾਣ। ਅਸੀਂ ਹੁਣ ਉਹਨਾਂ ਨਾਲ ਰਾਬਤਾ ਕਾਇਮ ਕਰਿਆ, ਸਾਡੇ ਤਹਿਸੀਲਦਾਰ ਸਾਹਿਬ ਆ ਰਹੇ ਨੇ, ਉਸ ਤੋਂ ਬਾਅਦ ਜਿਵੇਂ ਕੋਈ ਇਹਨਾਂ ਦਾ ਹੋਊਗਾ ਕਿਸਾਨ ਯੂਨੀਅਨ ਨੂੰ ਉਸ ਤਰ੍ਹਾਂ ਦਾ ਭਰੋਸਾ ਦਵਾ ਕੇ ਅਸੀਂ ਜਾਣ ਲਈ ਤਿਆਰ ਹਾਂ।